लड़की के ताया और ताई ने भी यही कहा। उन्होंने अपना दुख सुनाते हुए यह बयान किया कि इरफान बददियानत और करप्ट था, इज्जत की खातिर उसको रिश्ता दिया लेकिन इरफान ने उसका जरा पास नहीं किया। असी अपने भैन भाई भनोइए क्या भनोइए साढ़े आकड़ी बड़ी उन्होंने क्योंकि उन्होंने को पैसे ना भैन साड़ी कहन लगी जो हों हूँ कर ले दिया उन्हें की करना। कुछ दिनों तो बाद असना गलबात हो रही उन्हें साड़ी भतीजी ने साढ़े घर भेज दिता ना दो अपन दरा नूह भेजती दो जी कि तुम करो थोड़ी धी ते घर आ गई तुम रख लो असी इरफान दी धी से शादी की असी कुड़ी घर लिया। हालांकि इन्नी हया नहीं आई शर्म नहीं आई कि जी सब तो पहले तू शादी की अपने सके चाचे के घर उदी छड़ती वह लड़की पहले नर्स ही छे महीने रखे वे घर बच्चा होने वाला इन्होंने छड़ दिता उन्हें जी ए गलत है जी नर्स है गलत है तुहानू पहले नज़र नहीं आया कि नर्स है तो गलत है तुम ना करो एक घर उन्होंने जा रहे दूसरा साढ़े पासे आ गए बहरहाल असी को सबर शुक्र किया कि लड़ाई चाहिए मैं समझा अपने भाई कि यार लड़ना झगड़ना नहीं बह के गल करने साढ़े घर अपने बुलाया बह के कि गल सारे इन पुत्र आ गए चारे भनोइया मेरा आ गया इन जवाई आ गए ना फायका का मामू जरा उन्हें साढ़े न गल ही नहीं सुनी जी शुरू हो गया लड़ना झगड़ना। उस तो बाद असी धक्के धुके मार के बहर कढ़िया उन्हें बच्ची नूं मारिया गुत तो फड़ के सिर तो फड़ के साढ़े बूहे अगे सुट गई साड़ी भैन सानू मसाया दसा कि कुड़ी तुहाडी बहर खड़ोती है बाद असी उन्हें घर अंदर लैके आ गए। दूसरे दिन मैं ते मेरी बीवी के अपनी भैन के घर असी कहा कि चलो हूँ तो चलो रात का गुस्सा ठंडा हूँ हो गया हूँ असी आराम नाल बह गल करना वो मेरा भांजा वड्डा आ गया शाहिद नाल छोटा आ गया रिजवान उन्हें जिहड़ी गल मैंने एक बार कढ़ी है ना मां भैन की अपनी मां के सामने मेरी वड्डी भैन के सामने जिहड़ी एक बार गल कढ़ी है ना उन्हें नवें सिरे उत्ते कढ़ी है मेरा भांजा भी असी आप तेरे भरा नूं छुरियां मार देनियां गोली मार देनी। मेरी बीवी कहती है कि तुसीं इत्थे जे सानूं कहंदे वी तुसीं सानूं घर बुला के दलील कर देवो जाओ दुकान ते हैगा फीस उन्हूं जाके गोली मार दिओ नहीं अं उत्थे नहीं जाना उन्हूं इत्थे बाहर लिया सी कि यार तुसीं मारना तुहां जाओ मारो जाके उन्हूं बहरहाल जी बड़िया सानू मां भैन की गलत कटिया मेरी नू, मेरी बीवी असी चुप करके सुन रहे हैं कि अपनी भैन क्या मैं क्या अपने पुत्रां दे कारना में देख लिया असी चुप किए हैं। अखीर मैं उठिया मैं अपने भांजे ने कहा मैं क्या बस होए जिन्हिया तू गल कढ़निया सी मैनू या मेरे भाई नू कढ़ लईआं ना हूँ तू गल नहीं कढ़नी तेरे घर के अंदर कुछ भी हो सकता असी उठ के आ गए। थोड़े दिनों तो बाद ना पहले रहिंदे सी शाद बाग अपनी फायका लैके बीवी लैके मुड़ के महल्ले च आ गया लोहे की पुली ते आ गया। कुछ दिनों बाद सानू पता लगा जी कि दूसरी बच्चे लत तोड़ दी है वो बच्ची उन्होंने उन्हें इस तरह लत मारी है फायका ने ये लत तोड़ दी है सानू पता लगा अं उन्हें घर जाते स उधर उन्हें साड़ी बेटी ने तलाक भेज दी एक तलाक आ गई फिर दूसरे महीने दूसरी इस तरह जो तलाक तीन महीने हो गई है ना कुछ दिनों तो बाद पता लगा जी कि दोपहर का टाइम से तो पता लगा जी कि उन्हें बच्ची ने मार मार के मार दिता। मेरे भाई ने मैंने फोन किया मैं गोदाम च हाँ मैं आया मैं हाँ कहना यार बच्ची मार दिता उन्हें मैं यार तुम्हें बड़ा जुलम किया किस तरह मारा उन्हें कहा जी बड़ा मारिया सानू दूसरी बच्ची ने दसिया उन्हें कही मामा ने बहुत मारा बच्ची को फिर उसको छत पे ले गई है पीछे से टांग मारी है नीचे उसको ये बन लगाने के लिए ये बच्ची पौड़ियाँ डिग के मर गई है। इरफान ना अपन इरफान खुद नहीं आया हालांकि लाहौर से झूठ बोलता है कि मैं पिंडी गया ऐसा किसी ने सीगा लाहौर च ही है द यार अद्धे घंटे बाद बंदा या घंटे बाद पिंडी बंदा तो नहीं आ सकता लाहौर च ही सी इन्हें अपने फोन किया जी कि कितने उन्हें कहा मैं काम से उन्हें कहा जी ऐसा ऐसा बच्ची को बड़ी तबीयत खराब है उन्हें अबजेबी ना दे अपने यार नूं फोन किया वो लै गया बच्ची उन्हें चुकया बच्ची का सारे खूनों खून होए ऐसी मूँह हर बहुत बुरा हाल बदायूं बाग फाटक दे पहुंचया तो बच्ची मर गई। फिर भी हॉस्पिटल लै गया हॉस्पिटल लै गया उन्हें कहा डैथ हो गई वापस लैके आ गया 15 की कॉल हुई है पुलिस आ गई है उन्हें फायका उस घर के दो दरवाजे लग देना फायका दूसरे दरवाजे थे नस गई इरफान भी अद्धे घंटे बाद आ गया जूं ही बच्ची लाश का अद्धे घंटे बाद इरफान थाने पहुंच गया थाने सानू पुलिस लग गए FIR कटवाई है। मेन गल यही है कि देखो 109 दे च एक बंदा मुलजम है जिदी मशवरे नाल सारा कुछ होया वो कहंदा मेरिया दो बच्चियां एक पहली जो तीन बच्चियां मेरिया मैं नहीं कुड़ियां करनियां की ना मैं किस तरह व्यावांगा इहदे भरा खुद सानू फोन कर करके चारे भाई मानदार की गल है सानू चारे भरावां फोन ते गालां कढ़ियां धमकियां दित्तियां कि अहीं तुहानू चारां भरावां नू ते दो मेरे बेटे ने इह सब तो छोटा इंदर फान दा भाई उहने मैनू खुद मेरे मूँह ते कहा उहने कहा मैं चारे मामे ते दो तेरे पुत्तर ने दोए मार दांगा ते मैं कल्ला ही जेल चला जांगा फिर उहनू असां चंगा गालां शालां कढ़ियां
ਫਿਰ ਜਿਸਨੇ ਫਾਂ ਇਹਨਾਂ ਦਾ ਹੋਇਆ ਉਹ ਅੰਟਾਇਰ ਮੁਖਾਰਜੀ ਸਟੇਸ਼ਨ ਕੋਰਟ 'ਚੋਂ ਪੁਲਿਸ ਨਾਲ ਰੇਟ ਕੀਤੇ ਆਉਂਦੇ ਘਰਾਂ, ਪੁਲਿਸ ਤਾਂ ਖਰ ਆਉਂਦੀ ਨਹੀਂ ਸੀ, ਅਸੀਂ ਬੜੇ ਤਰਲੇ ਕਰਕੇ ਲਿਆਏ, ਕਹਿੰਦੇ ਨਹੀਂ ਜੀ ਉਹਨਾਂ ਆ ਕੀਤਾ ਜੀ ਨਹੀਂ ਆਉਣਾ ਜੇ ਹੈ ਉਹ ਕਹਿੰਦਾ ਸਾਨੂੰ ਉਸਨੂੰ ਫਿਰ ਸਾਰਾ ਚਾਰੇ ਭਰਾਵਾਂ ਗਾਲਾਂ ਕੱਢੀਆਂ, ਫਿਰ ਅਸੀਂ ਥਾਣੇ ਗਏ ਬਦਾਈ ਬਾਗ, ਉੱਥੇ ਸਾਡੀ ਸੁਣੀ ਗਈ ਆ, SHO ਸਾਹਿਬ ਨਵੇਂ ਆਏ ਸੀ, ਉਹਨਾਂ ਸਾਨੂੰ ਉਸੇ ਟਾਈਮ ਦਰਖਾਸਤ ਸਾਡੀ ਲਿਖੀ ਹੈ, ਬੰਦੇ ਭੇਜੇ ਨਾ ਉਸ ਟਾਈਮ ਬੰਦੇ ਫੜ ਕੇ ਲੈ ਗਏ। ਪਹਿਲੀ ਸ਼ਾਦੀ ਆਪਣੇ ਚਾਚੇ ਕੀ ਬੇਟੀ ਸੀ ਕੀ ਦੀ, ਚਾਚੇ ਕੀ ਬੇਟੀ ਸੀ ਕੀ ਦੀ, ਅਤੇ ਦੂਸਰੀ ਸ਼ਾਦੀ ਆਪਣੇ ਮਾਮੂ ਕੀ ਬੇਟੀ ਸੀ, ਔਰ ਤੀਸਰੀ ਆਪਣੇ ਲੜਕੀ ਸੀ ਇੱਕ ਆਪਣੀ ਬਹਿਨ ਕੀ ਨਣਦ ਕੀ ਬੇਟੀ ਕੇ ਸਾਥ, ਜੇ ਬੱਚੀ ਇਹਨੂੰ ਬੱਚੀ ਕੇ ਪਾਸ ਸੀ ਤੋ ਇਸਕੋ ਘਰ ਸੇ ਨਿਕਾਲ ਦੀ ਹੈ, ਇਸਕੀ ਸਾਂਸ ਨੇ, ਤੋ ਉਸਕੇ ਬਾਅਦ ਬੱਚੀਆਂ ਉਨਕੋ ਦੇ ਦੀ, ਵੋ ਬਹੁਤ ਜ਼ੁਲਮ ਕਰਤੀ ਥੀ, ਬਹੁਤ ਤਸ਼ੱਦਦ ਕਰਤੀ ਥੀ, ਤੋ ਉਸਕੀ ਦਾਦੀ ਕੋ ਵੀ ਪਤਾ ਥਾ, ਵੋ ਕਹਿਤੀ ਥੀ ਕਿ ਜਾਓ ਇਸਕੋ ਲੈ ਜਾਓ, ਮੈਂ ਕਿਆ ਕਰੂੰ, ਆਪਕੀ ਬੇਟੀਆਂ ਲੈ ਜਾਓ। ਦੋ ਦਿਨਾਂ ਟਾਈਮ ਲਿਆ ਮੁੜ ਕੇ ਸੁਲਾ ਸਾਂਹੀ ਕਿਹਾ ਯਾਰ ਦਫਾ ਕਰੋ, 302 ਦਾ ਕੇਸ ਚੱਲਦਾ ਪਿਆ, ਦੇਖੋ ਅਸੀਂ 302 ਦਾ ਕੇਸ ਚੱਲਦਾ ਪਿਆ ਨਾ, ਅਸੀਂ ਉਹ ਕੀਤਾ ਨਹੀਂ ਕਰ ਰਹੇ ਹਾਂ, ਅਸੀਂ ਹੋਰ ਕੋਈ ਦਰਖਾਸਤ ਦੇ ਰਹੇ, ਕੋਈ ਕੁਛ ਨਹੀਂ, ਲੇਕਿਨ ਉਹਨਾਂ ਦੇ ਕੇਸ ਹੈ, ਸਾਨੂੰ ਉਹ ਥਰੈਡ ਕਰਨ ਵਾਸਤੇ ਪਹਿਲੇ ਸਾਡੇ ਘਰ ਮੇਰੀ ਬੀਵੀ ਦਾ ਨਾਂ, ਮੇਰੇ ਭਾਈ ਦੀ ਬੀਵੀ ਦਾ ਨਾਂ, ਯਾਨੀ ਕਿ ਸਾਡੀਆਂ ਔਰਤਾਂ ਨਾਂ ਵਿੱਚ ਲਿਖਾ ਦਿੱਤੇ ਕਿ ਜੀ ਸਾਡੇ ਘਰ ਚੋਰੀ ਕੀਤੀ ਹੈ। ਯਾਰ ਬੰਦੇ ਨੂੰ ਕੁਛ ਸ਼ਰਮ ਹੋਵੇ, ਉਹੀ ਨਾਂ ਲਿਖਾ ਦਿੱਤਾ ਸਾਡੇ ਚੋਰ ਦਾ। ਬਦਾਇਮ ਬਾਗ ਥਾਣੇ ਸਾਹੀਂ ਬੁਲਾਇਆ ਸਾਨੂੰ, ਅਸੀਂ ਗਏ ਹਾਂ, ਉਹਨਾਂ ਕਿਹਾ ਜੀ ਕਿ ਕੱਲ੍ਹ ਦਾ ਟਾਈਮ ਦਿਓ ਜੀ ਇਰਫਾਨ ਨੂੰ। ਕੱਲ੍ਹ ਇਰਫਾਨ ਆਇਆ, ਕਹਿੰਦਾ ਜੀ ਮੇਰਾ ਬੰਦਾ ਨਹੀਂ ਆਇਆ ਜੀ, ਉਹਨੂੰ ਪਤਾ ਨਹੀਂ ਬਿਮਾਰ ਹੈ ਕੀ ਹੈ। ਚਾਰ ਦਿਨਾਂ ਬਾਅਦ ਸਾਨੂੰ ਥਾਣੇ ਆਇਆ ਫੋਨ ਹੈ ਕਿ ਅਸੀਂ ਕਹਾ ਤੁਹਾਡੇ 'ਤੇ ਰਿੱਟ ਕਰਤੀ ਹੈ ਸਟੇਸ਼ਨ ਕੋਰਟ, ਇਰਫਾਨ ਨੇ ਸਾਡੇ 'ਤੇ ਪੁਲਿਸ ਦੇ ਖਿਲਾਫ਼ ਕਿ ਸਾਡੇ 'ਤੇ ਉਹ ਪਰਚਾ ਦਰਜ ਨਹੀਂ ਕਦੇ ਪੁਲਿਸ, ਅਸੀਂ ਸਟੇਸ਼ਨ ਕੋਰਟ ਪੇਸ਼ ਹੋਏ ਹਾਂ, ਅਸੀਂ ਕਿਹਾ ਵਕੀਲ ਸਾਹਿਬ ਨੂੰ ਲੈ ਕੇ ਨਾਲ, ਅਸੀਂ ਕਿਹਾ ਸਰ ਸਾਡਾ DSP ਸਾਹਿਬ ਨੇ ਖੁਦ ਸਾਨੂੰ ਕਿਹਾ, ਮੁਹੰਮਦ ਖਾਨ ਸਾਹਿਬ ਨੇ ਕਿਹਾ ਯਾਰ 2 ਘੰਟੇ ਮੈਂ ਮੌਕੇ 'ਤੇ ਰਿਹਾ, ਹਰ ਚੀਜ਼ ਉਹਦੀ ਬੀਵੀ ਪਹਿਲੇ ਖਿਲਾਰ ਕੇ ਗਈ ਸੀ, ਤੁਹਾਡੇ ਚੋਰ ਦੇ ਕਿਸ ਤਰ੍ਹਾਂ ਦਰਖਾਸਤ ਦੇ ਦਿੱਤੀ ਸਰ, ਉਹ ਵੀ ਅਸੀਂ ਚੋਰ ਦੀ ਦਰਖਾਸਤ ਫੇਸ ਕੀਤੀ, ਖਾਰਜ ਕਰਵਾਈ, ਮੁੜ ਕੇ ਅਸੀਂ SPCT 'ਤੇ ਪੇਸ਼ ਹੋਏ ਹਾਂ, ਇਹ ਉੱਥੇ ਸਾਡੇ ਨਾਲ ਬਾਹਰ ਨਮੂਹ ਮਾਰੀ ਹੋ ਗਈ, ਇਹ ਫਿਰ ਨਾਰਕਲੀ ਥਾਣੇ ਚਲ ਗਿਆ, ਉੱਥੇ ਸਾਡੇ ਦਰਖਾਸਤ ਦੇ ਦਿੱਤੇ ਕਿ ਸਾਡੇ ਮਹੱਲੇਦਾਰ ਸਾਡੇ ਨਾਲ ਲੜ ਪਏ ਨਾ, ਸਾਨੂੰ ਉੱਥੋਂ ਬੁਲਾਵਾ ਆਇਆ ਸੀ, ਉੱਥੇ ਗਿਆ ਸੀ ਕਿ ਸਾਰਾ 302 ਦਾ ਕੇਸ ਹੈ ਨਾ, ਤੁਹਾਨੂੰ ਥਰੈਡ ਕਰ ਰਹੇ ਨਾ। ਤੀਸਰਾ ਫਿਰ ਦਾ ਯਾਰ ਦੋਸਤ ਜਿਹੜਾ ਮਹੱਲੇ 'ਚ ਜ਼ੇਬੀ ਜਿਹੜਾ ਸੀ, ਇਹਨਾਂ ਉਹਨੂੰ ਸਾਈਡ 'ਤੇ ਕੀਤਾ, ਜਿਹਦੇ ਵਿੱਚ ਜ਼ੇਬੀ ਦੇ ਮਾਂ ਪਿਓ ਨਹੀਂ ਪਤਾ, ਇਹਨਾਂ ਉਹਨੂੰ ਸਾਈਡ 'ਤੇ ਕੀਤਾ, ਸਾਡੇ 'ਤੇ ਪਰਚਾ ਕਰਵਾ ਦਿੱਤਾ ਜ਼ੇਬੀ ਦੇ ਪਿਓ ਨੂੰ ਕਹਿ ਕੇ ਕਿ ਭਾਅ ਜੀ ਉਹ ਤੇਰੇ ਮੁੰਡੇ ਨਾਲ ਅਗਵਾ ਕੀਤਾ, ਉਹਨੇ ਕਿਹਾ ਮੈਂ ਉਹਨੂੰ ਜਾਣਦਾ ਹੀ ਨਹੀਂ, ਕਹਿੰਦਾ ਨਹੀਂ ਇਹ ਮੇਰੇ ਸਾਡੇ ਨਾਲ ਗਵਾਹੀਆਂ 'ਤੇ ਜਾਂਦਾ ਅਤੇ ਮੇਰੇ ਮਾਮੂ ਨੂੰ ਤਲੀਆਂ ਲਾਉਂਦੇ ਨੇ। ਅਸੀਂ 3 ਦਾ ਉੱਥੇ ਸਟੇਸ਼ਨ ਕੋਰਟ 'ਚ ਅਸੀਂ ਪੇਸ਼ ਹੋਏ ਹਾਂ, ਫਿਰ ਉਹ ਪਰਚਾ ਵੀ ਖਾਰਜ ਆਇਆ, ਮੁੰਡੇ ਦੇ ਪਿਓ ਨੇ ਬਿਆਨ ਦਿੱਤਾ, ਮੁੰਡੇ ਨੇ ਬਿਆਨ ਦਿੱਤਾ, ਫਿਰ ਉਹ ਪਰਚਾ ਖਾਰਜ ਹੋਇਆ। ਅਸੀਂ ਮਦਈ ਹੋ ਕੇ ਸਾਡੇ 'ਤੇ ਪਰਚੇ ਦਰਖਾਸਤਾਂ ਹੋ ਰਹੀਆਂ ਅਤੇ ਅਸੀਂ ਪੇਸ਼ ਹੋ ਰਹੇ ਹਾਂ, ਸਾਨੂੰ ਪੁਲਿਸ ਦਸਤੀ ਜਾ ਕੇ ਫੜ ਲੈਂਦੀ ਹੈ ਬਾਦ 'ਤੇ, ਚਲੋ ਬਈ। ਅਤੇ ਇਹ 302 ਦੇ ਕੇਸ ਪੁਲਿਸ ਮੁਲਜ਼ਮ ਨੂੰ ਕਿਉਂ ਨਹੀਂ ਫੜਦੀ ਪਈ? ਅੱਜ ਹਾਈਕੋਰਟ 'ਚ ਜ਼ਮਾਨਤ ਰਿਜੈਕਟ ਹੋਵੇ, 1 ਮਹੀਨਾ 5 ਦਿਨ ਹੋ ਗਏ ਨਹੀਂ ਫੜਿਆ ਅੱਜ ਤੱਕ। ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਕੋਈ ਰਿਸ਼ਤੇਦਾਰ ਦੱਸੋ ਆਉਂਦਾ, ਅਸੀਂ ਕਿਹਾ ਜਦੋਂ ਫਾਇਕਾ ਦਾ ਸੁਸਰ ਜਿਹਾ ਇਰਫਾਨ ਦਾ ਪਿਓ, ਉਹਨੂੰ ਤੁਸੀਂ ਫੜੋ, ਕਿਆ ਉਹ ਰਿਸ਼ਤੇਦਾਰ ਨਹੀਂ ਹੈ? ਤੁਸਾਂ ਤਾਂ ਇਰਫਾਨ ਨੂੰ ਆ ਕੀਤਾ, ਜਿਹਨੂੰ ਤੁਸਾਂ ਕੇਸ 'ਚੋਂ ਕੱਢ ਦਿੱਤਾ ਬਾਹਰ ਪੈਸੇ ਲੈ ਕੇ, ਸਾਨੂੰ ਤਾਂ ਪਹਿਲਾਂ ਤਾਂ ਪਤਾ ਲੱਗਿਆ ਕਿ 2 ਲੱਖ ਰੁਪਏ ਕਹਿੰਦਾ ਮੈਂ ਦੇ ਕੇ ਆਇਆ ਕਿ ਮੇਰਾ ਨਾਂ ਵਿੱਚ ਜ਼ਮਾਨਤ ਇਹਨੇ ਕਰਾਈ ਹੈ, ਉਹ ਕੱਢ ਦੇ ਵਿੱਚੋਂ। ਉਹਨੂੰ ਅਸੀਂ ਕਿਹਾ ਤਾਂ ਕਹਿੰਦਾ ਨਹੀਂ ਉਹ ਝੂਠ, ਮੈਂ ਖੁਦ ਅਫਤਰ ਨੂੰ ਕਿਹਾ, ਮੈਂ ਕਿਹਾ ਸਰ 2 ਲੱਖ ਤੁਹਾਡੇ ਕੋਲ ਆਇਆ, ਕਹਿੰਦਾ ਨਹੀਂ ਆਇਆ, ਮੈਂ ਕਿਹਾ ਉਹ ਖੁਦ ਸਾਨੂੰ ਕਹਿ ਕੇ ਗਿਆ, ਕਹਿੰਦਾ ਫਿਰ ਤੁਹਾਡਾ ਰਿਸ਼ਤੇਦਾਰ ਜੀ ਹੋਇਆ, ਮੈਂ ਕਿਹਾ ਯਾਰ ਹੁਣ ਸਾਡੀ ਇਹਦੀ ਕਾਹਦੀ ਰਿਸ਼ਤੇਦਾਰੀ ਹੈ? ਕਹਿਣ ਲੱਗਾ ਨਹੀਂ ਜੀ ਤੁਸੀਂ ਉਹ ਕਰਨਾ, ਮੈਂ ਕੋਸ਼ਿਸ਼ ਕਰ ਰਿਹਾ, ਤੁਸੀਂ ਇਸ ਤਰ੍ਹਾਂ ਕਰੋ, ਉਹਦੇ ਘਰ ਬੱਚਾ ਹੋਇਆ, ਉਹ ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਬੱਚਾ ਹੋਇਆ ਬਈ, ਸਾਨੂੰ ਤਾਂ ਪਤਾ, ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ? ਤੁਸੀਂ ਸਾਨੂੰ ਹਸਪਤਾਲ ਦੇਖੋ, ਕੋਈ ਹਸਪਤਾਲ 'ਚ ਪਤਾ ਕਰੋ, ਫਿਰ ਸਾਨੂੰ ਹਸਪਤਾਲ ਥਾਈ ਉੱਥੇ ਜਾ ਕੇ ਫੜ ਲੈਂਦੇ। ਹੁਣ ਕਹਿੰਦੇ ਬਈ ਨਾ ਜੀ ਉਹ ਕਰਾਂ ਇਸ਼ਤਿਹਾਰੀ ਕਰਾਰ ਦੇ ਰਿਹਾ, ਫਿਰ ਅਸੀਂ ਪਰਚੇ ਦੇਵਾਂਗੇ। ਅੱਗੇ 4 ਮਹੀਨੇ ਹੋ ਗਏ ਨਾ, ਇਸ ਤੋਂ ਬਾਅਦ ਕਿੰਨੀ ਮੁੱਦਤ ਲੈਣੀ ਹੈ? ਮੈਨੂੰ ਫਿਰ ਇੱਕ ਦਿਨ ਤਖ਼ਤਰ ਕਹਿੰਦਾ ਜੀ 10-10 ਸਾਲ ਲੋਕ, 9-9 ਸਾਲ ਲੋਕ ਇਸ਼ਤਿਹਾਰੀ ਰਹਿੰਦੇ ਨੇ। ਮੈਂ ਕਿਹਾ ਸਰ ਕੇਸ ਬੰਦ ਕਰ ਦਿਓ, 9 ਸਾਲ ਤੋਂ ਬਾਅਦ ਸ਼ੁਰੂ ਕਰ ਦਿਓ, 9 ਸਾਲ ਤੋਂ ਬਾਅਦ ਸ਼ੁਰੂ ਕਰ ਦਿਓ, ਤਾਂ ਕਿ ਪਤਾ ਲੱਗੇ ਇਸ਼ਤਿਹਾਰੀ ਹੋਈ ਔਰਤ। 109 ਦੇ ਵਿੱਚ ਮੈਨੂੰ ਇਹ ਦੱਸੋ ਕਿ ਕਿਸ ਤਰ੍ਹਾਂ ਬੰਦਾ ਬਾਹਰ ਆ ਸਕਦਾ?
ਜਦੋਂ ਮਦਈ ਨਾਲ ਲਿਖਾਇਆ 109 ਤੇਰੀ ਕਿਹੜੀ ਤਫਤੀਸ਼ ਹੈ ਜਿਹੜੀ ਤੁਹਾਨੂੰ ਕਹਿੰਦਾ 109 'ਚ ਬੰਦਾ ਬਾਹਰ ਆ ਗਿਆ ਜੀ? ਇਹ ਹੋ ਹੀ ਨਹੀਂ ਸਕਦਾ। ਹੁਣ ਤਾਂ ਇਹੀ ਹੈ ਕਿ ਭੈਣ ਜੀ ਉਹਨਾਂ ਨੂੰ ਪੁਲਿਸ ਨੂੰ ਸਾਰਾ ਪਤਾ ਜਿੱਥੇ ਉਹ ਰਹਿੰਦਾ ਪਿਆ, ਕਿੰਨੀ ਦੇਰ ਬਾਅਦ ਫੜਨਾ, ਕੀ ਕਰਨਾ। ਅਤੇ ਇਹੀ ਅਸੀਂ ਕਹਿੰਦੇ ਚੀਫ ਜਸਟਿਸ ਸਾਹਿਬ ਕਿ ਤੁਸੀਂ ਹਰ ਗੱਲ ਦਾ ਨੋਟਿਸ ਲੈਂਦੇ ਹੋ, ਅੱਜ ਖੁਦ ਨੋਟਿਸ ਲੈਂਦੇ ਹੋ। ਇਮਰਾਨ ਖਾਨ ਸਾਹਿਬ, ਤੁਸੀਂ ਇਨਸਾਫ ਦੇ ਨਾਂ 'ਤੇ ਲੋਕਾਂ ਕੋਲ ਵੋਟ ਲੈ ਕੇ ਆਇਓ। ਅਸੀਂ ਨੂਣ ਲਈ ਦੇ ਹੋ ਗਏ, ਤੁਹਾਨੂੰ ਆਹ ਵੋਟ ਦਿੱਤੇ ਕਿ ਯਾਰ ਮੁਲਕ ਦੇ ਕੁਛ ਸੋਚੇ, ਲੇਕਿਨ ਸਾਡੇ 'ਤੇ ਇਹ ਬੁਰਾ ਵਕਤ ਆਇਆ ਤਾਂ ਸਾਡੇ ਤੋਂ ਕੌਣ ਸਾਥ ਦੇਵੇ? ਪੁਲਿਸ ਦਾ ਸਾਥ ਦੇ ਨਹੀਂ ਰਹੀ, ਵਜ਼ੀਰ ਆਜ਼ਮ ਸਾਡਾ ਸਾਥ ਦੇਵੇ ਜਾਂ ਚੀਫ ਜਸਟਿਸ ਸਾਹਿਬ ਸਾਡੇ 'ਤੇ ਰਹਿਮ ਕਰਨ ਕਿ ਅਸੀਂ ਗਰੀਬ ਲੋਕ ਹਾਂ, ਸਾਡੇ ਇਨਸਾਫ ਦਵਾਉਣ, ਸਾਨੂੰ ਸੋਚਣ ਕਿ ਯਾਰ ਇਹ ਵੀ ਸਾਡੇ ਮੁਲਕ ਦੀ ਗਰੀਬ ਆਵਾਮ ਆ ਜਿਹਨਾਂ ਸਾਨੂੰ ਮੁੰਤਖਬ ਕੀਤਾ। ਇਹ ਸੋਚਣ ਕੰਮ ਸੇ ਕੰਮ ਸਾਨੂੰ ਇਨਸਾਫ ਦੇਣ ਯਾਰ, ਤੁਸੀਂ ਹਰ ਚੀਜ਼ ਦਾ ਦੇਖਦੇ ਹੋ ਕਿ ਅਸੀਂ ਤੁਹਾਡੇ ਮੁਲਕ ਦੀ ਆਵਾਮ ਹਾਂ, ਸਾਡਾ ਜ਼ੁਲਮ ਹੋ ਰਿਹਾ, ਪਲੀਜ਼ ਸਾਡਾ ਸਾਥ ਦੇ ਤਾਂ ਫਿਰ ਅਸੀਂ ਕਿੱਥੇ ਚੱਲ ਜਾਈਏ? ਉਸ ਵਕਤ ਸਾਡਾ ਸਾਥ ਦੇਗੀ ਹਕੂਮਤ ਜਾਂ ਪੁਲਿਸ? ਜਿਸ ਟਾਈਮ ਇੱਕ ਅੱਧਾ ਹੋਰ ਜੀ ਸਾਡੇ ਕਤਲ ਹੋ ਜਾਏਗਾ, ਉਹ ਤਾਂ ਫਿਰ ਜ਼ਾਹਰ ਨਜ਼ਰ ਆ ਰਿਹਾ ਜੀ, ਉਹ ਤਾਂ ਸਾਨੂੰ ਵਾਅਦੇ ਧਮਕੇ ਦੇ ਰਿਹਾ ਜੀ, ਕਹਿੰਦਾ ਜੀ ਮੈਨੂੰ ਇਸ ਕੇਸ ਤੋਂ ਫਾਰਗ ਹੋ ਜਾਂਦੇ ਹੋ ਅਤੇ ਮੈਂ ਤਾਂ ਕੋਈ ਮਾਮੇ ਮਾਰਨੇ ਨਾ ਦੋ ਜਾਂ ਚਾਰੇ ਮਾਰ ਦਾਂਗਾ ਅਤੇ ਮਕਾਨ ਮਕਾਨਾਂ ਦੇ ਵੇਚ ਪਕਾਵਾਂਗਾ ਸਾਰੇ। ਅਤੇ ਅਸੀਂ ਕਹਿੰਦੇ ਕਿ ਯਾਰ ਸਾਡਾ ਕੁਛ ਸੋਚੋ, ਤੁਹਾਡੀ ਮਿਹਰਬਾਨੀ ਹੈ, ਸਾਡੀ ਮੀਡੀਆ ਅੱਗੇ ਵੀ ਅਪੀਲ ਹੈ, ਤੁਹਾਡੇ ਅੱਗੇ ਮੀਡੀਆ ਅੱਗੇ ਵੀ ਅਪੀਲ ਹੈ, ਵਜ਼ੀਰ ਆਜ਼ਮ ਸਾਹਿਬ ਇੱਕ ਅਪੀਲ ਹੈ, ਚੀਫ ਜਸਟਿਸ ਸਾਹਿਬ ਅੱਗੇ ਵੀ, ਸਰ ਤੁਸੀਂ ਇਹ ਨੋਟਿਸ ਲਵੋ, ਸਾਡਾ ਕੁਛ ਸੋਚੋ, ਤੁਹਾਡੀ ਮਿਹਰਬਾਨੀ ਹੈ ਸਾਡੇ, ਇਨਸਾਫ ਦਿਓ ਸਾਨੂੰ ਬਸ। ਮੁਹੱਲੇਦਾਰ ਖਾਤੂਨ ਕਾ ਕਹਿਣਾ ਥਾ ਕਿ ਇਰਫਾਨ ਅਕਸਰ ਔਕਾਤ ਬਾਹਰ ਪਾਇਆ ਜਾਤਾ ਔਰ ਉਸੇ ਦੇਖਾ ਵੀ ਗਿਆ, ਯਹਾਂ ਤੱਕ ਇਨਕਸ਼ਾਫ ਕੀਆ ਗਿਆ ਕਿ ਉਸਨੇ ਬਗੈਰ ਨਿਕਾਹ ਕੇ ਵੀ ਇੱਕ ਔਰਤ ਕੇ ਸਾਥ ਤਾਲੁਕਾਤ ਉਸਤਵਾਰ ਕੀਏ ਹੋਏ ਥੇ। ਵੋ ਘਰ ਹੀ ਨਹੀਂ ਆਤਾ ਤੋ ਉਸਨੇ ਔਰ ਸ਼ਾਦੀ ਕਰ ਲਈ, ਵੋ ਵੀ ਬਿਨਾਂ ਨਿਕਾਹ ਕੇ ਔਰਤ ਰੱਖੀ ਹੋਈ ਥੀ, ਫਿਰ ਵੀ ਇਹ ਬੱਚੀ ਬਹੁਤ ਸਬਰ ਸੇ ਰਹਿਤੀ ਰਹੀ ਹੈ, ਜਬ ਇਹ ਸਾਥ ਸਾਥ ਮਾਂ ਘਰ ਹੀ ਨਹੀਂ ਆਤਾ ਥਾ, ਨਾ ਖਰਚਾ ਦੇਤਾ ਥਾ, ਇਹ ਭਾਈ ਵਿਚਾਰਾ ਖੁਦ ਬਹੁਤ ਗਰੀਬ ਹੈ, ਇਤਨੀ ਬੱਚੀਆਂ ਇਨਕੀ ਕਿਰਾਏ ਮੇ ਰਹਿਤੇ ਇਨਕੇ ਖੁਦ ਬਹੁਤ ਉਲਝਣ ਮੇ ਹੈ, ਤੋ ਇਹਨਾਂ ਨੇ ਬਹੁਤ ਜ਼ਿਆਦਾ ਕੀ ਹੈ ਬੱਚੀ ਕੇ ਸਾਥ, ਤੋ ਹਮਾਰੀ ਆਪਸੇ ਅਪੀਲ ਹੈ ਕਿ ਆਪ ਇਹਨੇ ਇਨਸਾਫ ਦੇ, ਔਰ ਬੱਚੇ ਵਗੈਰਾ ਗਰਦਨ ਇਸ ਤਰ੍ਹਾਂ ਕਾਟੀ ਥੀ ਕਿ ਆਪ ਲੋਕ ਦੇਖੇ ਤਸਵੀਰ ਪੇ ਤੋ ਆਪਕੋ ਪਤਾ ਚਲੇ ਉਸ ਮਾਂ ਪੇ ਕਿਆ ਬੀਤੀ ਹੋਗੀ ਜਿਸ ਬੱਚੀ ਕਾ ਐਸਾ ਜ਼ੁਲਮ ਹੁਆ ਹੈ। ਮਹਿਵਿਸ਼ ਕੇ ਚਰਚਾ ਕੇ ਮੁਤਾਬਿਕ ਮਹਿਵਿਸ਼ ਪਰ ਔਰ ਉਸਕੀ ਬੇਟੀਓ ਪਰ ਅਕਸਰ ਇਰਫਾਨ ਤਸ਼ੱਦਦ ਕਰਤਾ, ਲੇਕਿਨ ਮਹਿਵਿਸ਼ ਆਪਣਾ ਘਰ ਬਸਾਨਾ ਚਾਹਤੀ ਥੀ, ਇਸ ਲਈ ਕੋਈ ਲੜਾਈ ਝਗੜਾ ਨਹੀਂ ਚਾਹਤੀ ਥੀ ਔਰ ਵੋ ਚੁੱਪ ਚਾਪ ਸਹਿਤੀ ਰਹੀ। ਬੱਚੀਆਂ ਵਾਸਤੇ ਅਸੀਂ ਬਾਅਦ 'ਚ ਕਾਫੀ ਕੋਸ਼ਿਸ਼ ਕੀਤੀ, ਯਾਨੀ ਕਿ ਬੰਦੇ ਵੀ ਭੇਜੇ ਨੇ, ਕਾਨੂੰਨੀ ਕਾਰਵਾਈ ਕਰਨ ਦੀ ਵੀ ਕੋਸ਼ਿਸ਼ ਕੀਤੀ ਕਿ ਸਾਨੂੰ ਬੱਚੀਆਂ ਯਾਨੀ ਕਿ ਮਿਲ ਜਾਣ, ਕਿਉਂਕਿ ਉਹ ਤਸ਼ੱਦਦ ਕਰਦੇ ਸਨ ਬਹੁਤ, ਜਿਹੜੀ ਉਹਦੀ ਸਤੇਲੀ ਮਾਂ ਸੀ ਬੱਚੀਆਂ ਦੀ, ਉਹ ਵੀ ਉਹਨਾਂ ਦੇ ਬੜੀ ਮਾਰਪੀਟ ਕਰਦੀ ਸੀ, ਲੇਕਿਨ ਉਹਨਾਂ ਨੇ ਸਾਨੂੰ ਬੱਚੀਆਂ ਨਹੀਂ ਦਿੱਤੀਆਂ। ਕਾਫੀ ਯਾਨੀ ਕਿ ਆਪਣਾ ਸਿਲਸਿਲਾ ਚੱਲਦਾ ਰਿਹਾ, ਲੇਕਿਨ ਉਹਨਾਂ ਨੇ ਕੋਈ ਨਹੀਂ, ਇਸੇ ਦੌਰਾਨ ਹੀ ਉਹਨਾਂ ਨੇ ਇੱਕ ਬੱਚੀ ਨੂੰ ਨਾ ਮਾਰ ਮਾਰ ਕੇ ਤਸ਼ੱਦਦ ਕਰਕੇ ਮਾਰ ਦਿੱਤਾ, ਜਾਨ ਤੋਂ ਮਾਰ ਦਿੱਤਾ, ਦੂਸਰੀ ਬੱਚੀ ਦੀ ਲੱਤ ਤੋੜ ਦਿੱਤੀ, ਜਿਹਦਾ ਕਿ ਉਹਨਾਂ ਨੇ ਉਹ ਵੀ ਸਾਡੇ ਦੇ ਪਾਣੇ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਬੱਚੀ ਦੀ, ਕਹਿੰਦੇ ਜੀ ਉਹ ਇਹਦੇ ਮਾਮੂ ਹੀ ਲੈ ਕੇ ਗਏ ਸਨ ਮੋਟਰਸਾਈਕਲ 'ਤੇ, ਉਹ ਬਾਈਕ ਤੋਂ ਗਿਰੀ, ਚੋਟ ਲੱਗਣ ਨਾਲ ਯਾਨੀ ਕਿ ਇਹਦੀ ਜਿਹੜੀ ਹੈ ਨਾ ਟੰਗ ਫੈਕਚਰ ਟੁੱਟ ਗਈ, ਲੇਕਿਨ ਉਹ ਵੀ ਉਹਨਾਂ ਨੇ ਤੋੜੀ ਸੀ ਤਸ਼ੱਦਦ ਕਰਕੇ। ਮੁਕੱਦਮੇ ਨੂੰ ਅਸੀਂ ਫੇਸ ਕਰਨ ਵਾਸਤੇ ਪੂਰੀ ਦੌੜ ਲਾਈਏ, ਸਾਡੇ ਤੋਂ ਉਹਨਾਂ ਨੇ ਯਾਨੀ ਕਿ ਇਸ ਕੇਸ ਤੋਂ ਸਾਨੂੰ ਪਿੱਛੇ ਹਟਾਉਣ ਵਾਸਤੇ ਸਾਡੇ 'ਤੇ ਮਜ਼ੀਦ 3 ਪਰਚੇ ਕਰਵਾ ਦਿੱਤੇ ਸਨ, ਇੱਕ ਲੜਾਈ ਦਾ, ਇੱਕ ਚੋਰੀ ਦੀ ਯਾਨੀ ਕਿ ਦਰਖਾਸਤ ਦੇ ਦਿੱਤੀ ਸਾਡੇ 'ਤੇ, ਇੱਕ ਅਗਵਾ ਦਾ ਪਰਚਾ ਕਰਵਾ ਦਿੱਤਾ ਸੀ ਜਿਨ੍ਹਾਂ ਨੂੰ ਅਸੀਂ ਹੁਣ ਵੀ ਅਦਾਲਤ ਦੇ ਵਿੱਚ ਭੁਗਤ ਰਹੇ ਹਾਂ, ਉਹਦੇ ਵਾਸਤੇ ਪੁਲਿਸ ਸਾਡੇ 'ਤੇ ਕਾਰਵਾਈ ਕਰ ਰਹੀ ਹੈ, ਲੇਕਿਨ 302 ਦਾ ਜਿਹੜਾ ਪਰਚਾ ਉਹਨਾਂ 'ਤੇ ਹੈ, ਮੁਜਰਮਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ, ਯਾਨੀ ਕਿ ਪੁਲਿਸ ਉਹਨਾਂ ਦੀ ਪੁਸ਼ਤ ਪਨਾਈ ਕਰ ਰਹੀ ਹੈ, ਪੈਸੇ ਲੈ ਕੇ ਸਾਡੀ ਕੋਈ ਮਦਦ ਨਹੀਂ ਕਰ ਰਹੀ। ਅਸੀਂ ਯਾਨੀ ਕਿ ਇਨਸਾਫ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਕੋਈ ਅਫਸਰਾਂ ਨੇ ਬਾਲਾ ਚੀਫ ਜਸਟਿਸ ਅੱਗੇ ਅਪੀਲ ਕਰਨੇ ਹਾਂ ਕਿ ਸਾਡੀ ਮਦਦ ਕੀਤੀ ਜਾਏ ਔਰ ਸਾਨੂੰ ਇਨਸਾਫ ਦਿਲਾਇਆ ਜਾਏ। ਅਸੀਂ ਯਾਨੀ ਕਿ ਉਸ ਸਾਨੂੰ ਇਸ ਕੇਸ ਤੋਂ ਹਟਾਉਣ ਵਾਸਤੇ ਸਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਸਾਡੀਆਂ ਜਾਨਾਂ ਨੂੰ ਵੀ ਯਾਨੀ ਕਿ ਖਤਰਾ ਮੁਜਰਮ ਕੋਲੋਂ, ਉਹ ਸਾਨੂੰ ਆਏ ਦਿਨ ਧਮਕੀਆਂ ਦਿੰਦਾ ਕਿ ਮੈਂ ਤੁਹਾਨੂੰ ਤਿੰਨਾਂ ਆਪਣਾ ਚਾਰਾਂ ਮਾਮੂਆਂ ਨੂੰ ਕਤਲ ਕਰ ਦਿਆਂਗਾ, ਤੁਸੀਂ ਇਸ ਕੇਸ ਤੋਂ ਪਿੱਛੇ ਹਟ ਜਾਓ। ਮਜ਼ੀਦ ਸਾਨੂੰ ਯਾਨੀ ਕਿ ਬਹੁਤ ਜ਼ਿਆਦਾ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਅਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਲੇਕਿਨ
ਅਖਤਰ ਸਾਹਿਬ ਨੇ ਉਹਨਾਂ ਦੇ ਕੋਲ ਅਸੀਂ ਜਾਂਦੇ ਹਾਂ, ਅਸੀਂ ਕਹਿੰਦੇ ਯਾਰ ਉਹਨਾਂ ਨੂੰ ਗ੍ਰਿਫਤਾਰ ਕਰੋ, ਮੁਜਰਮ ਦੰਦਨਾਦੇ ਫਿਰ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ। ਉਹ ਕਹਿੰਦਾ ਜੀ ਤੁਸੀਂ ਮੁਜਰਮਾਂ ਨੂੰ ਲੱਭ ਕੇ ਸਾਨੂੰ ਦੱਸੋ ਕਿੱਥੇ ਆ, ਫਿਰ ਅਸੀਂ ਫੜਾਂਗੇ। ਅਗਰ ਅਸੀਂ ਹੀ ਉਹਨਾਂ ਨੂੰ ਲੱਭ ਕੇ ਦੇਣਾ ਤਾਂ ਪੁਲਿਸ ਦਾ ਕੀ ਕੰਮ ਹੈ ਫਿਰ? ਅਸੀਂ ਫਿਰ ਅਗਰ ਸਾਨੂੰ ਅਸੀਂ ਉਹਨਾਂ ਨੂੰ ਲੱਭਣਾ ਤਾਂ ਫਿਰ ਅਸੀਂ ਖੁਦ ਹੀ ਉਹਨਾਂ ਨੂੰ ਮਾਰ ਦਈਏ। ਇਹ ਕੰਮ ਤਾਂ ਲੱਭਣਾ ਜਿਹੜਾ ਉਹ ਪੁਲਿਸ ਦਾ ਕੰਮ ਹੈ ਨਾ, ਉਹਨਾਂ ਨੂੰ ਗ੍ਰਿਫਤਾਰ ਕਰੇ ਅਤੇ ਜਿਹੜੀ ਉਹਨਾਂ ਦੀ ਸਜ਼ਾ ਬਣਦੀ ਹੈ ਉਹਨਾਂ ਨੂੰ ਦਿਲਾਈ ਜਾਏ। ਅਸੀਂ ਤਾਂ ਯਾਨੀ ਕਿ ਕੋਈ ਵੀ ਮਦਈ ਜਿਹੜਾ ਉਹ ਆਪਣੇ ਸਾਰੇ ਕੰਮ ਬੰਦ ਕਰਕੇ ਮੁਜਰਮ ਨੂੰ ਲੱਭਣ ਵਾਸਤੇ ਤਾਂ ਨਹੀਂ ਨਾ ਆਪਣਾ ਟਾਈਮ ਜ਼ਾਇਆ ਕਰਕੇ ਅਤੇ ਫਿਰ ਪੁਲਿਸ ਨੂੰ ਕਵੇ ਜੀ ਇਹ ਫਲਾਂ ਜਗ੍ਹਾ ਫਾਇਕਾ ਬੈਠੀ ਹੈ, ਇਹਨੂੰ ਪਕੜ ਲਓ। ਇਹ ਤਾਂ ਪੁਲਿਸ ਨੂੰ ਯਾਨੀ ਕਿ ਪੁਲਿਸ ਦਾ ਕੰਮ ਹੈ, ਉਹਨਾਂ ਨੂੰ ਖੁਦ ਕਰਨਾ ਚਾਹੀਦਾ। ਮੇਰੀ ਭੈਣ ਨੂੰ ਨਾ ਘਰੋਂ ਕੱਢ ਦਿੱਤਾ, ਬੜਾ ਮਾਰਿਆ ਮੇਰੀ ਭੈਣ ਨੂੰ, ਉਹਦੇ ਵਾਲ ਪੁੱਟਿਆ, ਉਹਨੂੰ ਤਿੱਕੇ ਮਾਰਿਆ, ਉਹਦੀਆਂ ਬੇਟੀਆਂ ਖੋਲੀਆਂ, ਉਹਦੇ ਕੋਲ ਉਹਨੂੰ ਬੇਟੀਆਂ ਵੀ ਨਹੀਂ ਦਿੱਤੀਆਂ ਮੇਰੇ। ਉਹਦੀਆਂ ਬੇਟੀਆਂ ਬਹੁਤ ਰੋਂਦੀਆਂ ਸੀ, ਪਰ ਇਹ ਨਹੀਂ ਸੀ ਦਿੰਦੇ। ਫਿਰ ਉਹਨੇ ਦੂਸਰੀ ਬੀਵੀ ਜਿਹੜੀ ਸੀ ਉਹਨੂੰ ਦੇ ਦਿੱਤੀਆਂ, ਤੀਸਰੀ ਬੀਵੀ ਸੀ ਉਹਨੂੰ ਦੇ ਦਿੱਤੀਆਂ। ਉਹ ਬੜਾ ਮਾਰਦੀ ਰਹੀ ਹੈ, ਬੜਾ ਜ਼ੁਲਮ ਕਰਦੀ ਹੈ, ਵਾਸ਼ਰੂਮ 'ਚ ਡਾਕ ਦੇਣਾ, ਕਮਰੇ 'ਚ ਬੰਦ ਕਰ ਦਿੰਦੀ ਰਹੀ ਹੈ, ਖਾਣਾ ਪੀਣਾ ਨਹੀਂ ਦਿੰਦੀ ਰਹੀ, ਬੜਾ ਹੀ ਜ਼ਿਆਦਾ ਮਾਰਦੀ ਰਹੀ ਉਹਨੂੰ। ਜਦੋਂ ਸਾਨੂੰ ਪਤਾ ਚੱਲਿਆ ਅਸੀਂ ਲੈਣ ਗਏ, ਉਹ ਕਹਿੰਦੇ ਅਸੀਂ ਨਹੀਂ ਦੇਣਾ। ਮੇਰੇ ਭਾਈ ਗਿਆ ਜਮੀਲ ਅਤੇ ਇਕਬਾਲ ਇਹਨਾਂ ਦੇ ਘਰ, ਕੋਈ ਯਾਰ ਤੁਸੀਂ ਕੀ ਕਰਦੇ ਪਿਓ, ਤੁਸੀਂ ਆਪਣੀ ਤਾਂ ਲਿਆਉਂਦੇ, ਉਹਦਾ ਵੀ ਤਾਂ ਕੋਈ ਸੋਚੋ। ਇਹਨਾਂ ਪਿਓ ਨੇ ਕਿਹਾ ਜੀ ਅਸੀਂ ਕੁਛ ਨਹੀਂ ਕਰ ਸਕਦੇ, ਤੁਹਾਡੀ ਮਰਜ਼ੀ ਹੈ, ਜਾਓ ਜੋ ਹੁੰਦਾ ਕਰ ਲਓ। ਅਸੀਂ ਇਹਨਾਂ ਦੇ ਸ਼ਾਮ ਨੂੰ ਘਰ ਗਏ, ਵੱਡੇ ਭਾਈ ਦੇ ਇਹਨਾਂ ਨੂੰ ਬੁਲਾਇਆ, ਜਨਾਬ ਮੈਨੂੰ ਸਾਰੇ ਮਾਰਨਾ ਸ਼ੁਰੂ ਹੋ ਗਏ ਨੇ। ਤੁਸੀਂ ਅੱਜ ਥੋੜ੍ਹਾ ਰੋਣਾ ਸਾਨੂੰ ਦੇਣਾ, 4 ਸਾਲ ਹੋਇਆ ਰੋਣਾ ਪਾਇਆ, ਸਾਡੀ ਤਾਂ ਬੱਚੀ ਵਿਚਾਰੀ ਆਪਣੀਆਂ ਬੱਚੀਆਂ ਵਾਸਤੇ ਇੰਨੀ ਦੇਰ ਕੱਢੀ, ਚਲੋ ਮੇਰੀਆਂ ਬੱਚੀਆਂ ਨੇ ਬੱਚੀਆਂ ਵੀ ਮਾਰ ਦਿੱਤੀਆਂ, ਦਿੱਤੀਆਂ ਨਹੀਂ